गुड मॉर्निंग ते सत श्री अकाल। मैं तुहाडा अपना शरण। हेलो गुड मॉर्निंग एवरीबॉडी, इट्स गुरजीत हेयर। अज हैगा जी डे 5 अपने साउथ आइलैंड के रोड ट्रिप का। तो होपफुली तुसीं हुण तक जिन्नियां भी पिछे वीडियोज़ पाइयां वो सारियां पसंद कीतियां होणगियां। प्लीज़ आपदी कमेंट्स च प्रतिक्रिया दस्सिओ भी तुहानूं किद्दां दियां लगियां वीडियोज़। तो अज दे अपने डे का जिहड़ा प्लान हैगा, आपां चले अज मिलफर्ड साउंड्स। रात आपां कट्टी सीगी टीयानाऊ तो मिलफर्ड साउंड की दूरी 3 घंटिया की है। तो साडा 10:30 बजे का क्रूज़ बुक कराया हुआ है। क्रूज़ का जो टाइमिंग है वो है 10:30 तो 12:30, मतलब 2 घंटिया वो आपां नूं घुमा के लियाऊगा। आई थिंक समुंदर के विच लैके जाते हैं तो बहुत सोहणियां वाटरफॉल्स दिखाते हैं। तो जिहड़ा क्रूज़ आपां बुक कराया वो हैगा रियल जर्नीज़ का। बाकी अगे जाके देखते हैं नेचर आपां नूं की ऑफर करती है। तो रास्ते दे विच हुण तुसीं जिन्ने भी व्यूज़ देखोगे वो सारे टीयानाऊ तो लैके मिलफर्ड साउंड के राह दे है। सो जे तुसीं कदे आउणा भी होवे तां तुसीं खुद भी आके विजिट कर सकते हो तो देख सकते हो। आ जिहड़ी लेफ्ट ते हिल देख रहे हो जी, ये हैगी है माउंट क्रिस्टीना, जिहदी उचाई हैगी 2602 मीटर। ਤੇ ਉਹ ਜਿਹੜੀ ਸਾਹਮਣੇ ਵਿਚਾਲੇ ਦੇਖ ਰਹੇ ਹੋ ਉਹ ਹੈਗੀ ਆ ਮਾਊਂਟ ਕ੍ਰੋਸ ਕੱਟ। ਤੇ ਉਸ ਤੋਂ ਬਾਅਦ ਇੱਥੇ ਬਰਫ਼ ਪਈ ਹੋਈ ਲੱਗਦੀ ਹੈ ਨਾ ਉੱਪਰ। ਹਾਂ, ਕਿੰਨੀ ਸੋਹਣੀ ਹੈ। ਉਸ ਤੋਂ ਬਾਅਦ ਆ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਹੈਗੀ ਹੈ ਮਾਊਂਟ ਲਿਟਲ। ਤੇ ਆ ਥੱਲੇ ਨਦੀ ਜਾਂਦੀ ਹੈ ਬੜੀ ਸੋਹਣੀ। ਨਾ ਸੋਹਣਾ ਯਾਰ, ਇਹ ਵੀ ਝਰਨਾ ਹੀ ਲੱਗਦਾ ਪਿੱਛੇ ਆਉਂਦਾ ਕੋਈ। ਥੱਲੇ ਕਿੰਨੇ ਸੰਘਣੇ ਦਰਖਤ ਆ ਨਾ। ਦੀਦਾ ਹੀ ਕੁਛ ਨਹੀਂ ਵਿੱਚ ਹੈਗਾ ਕੀ ਆ। ਉੱਤੇ ਇੱਕ ਦਰਖਤ ਉਹੀ ਦੀਦਾ ਬਸ। ਉਹ ਬੱਦਲ ਦੇਖੋ ਸਾਹਮਣੇ, ਬਰਫ਼ ਪਈ ਆ ਸਾਹਮਣੇ ਮੇਰੇ ਤਾਂ। ਬਰਫ਼ ਦੇਖੋ ਕਿੰਨੀ ਸੋਹਣੀ ਲੱਗਦੀ। ਰਾਸਤਾ ਨਾ ਜਿਹੜਾ ਮਿਲਫਰਡ ਸਾਊਂਡ ਦਾ ਬਹੁਤ ਹੀ ਜ਼ਿਆਦਾ ਅਮੇਜ਼ਿੰਗ ਹੈ। ਮਤਲਬ ਕੀ ਦੱਸਾਂ, ਮੈਂ ਜੀ ਕਰਦਾ ਸਾਰਾ ਹੀ ਰਿਕਾਰਡ ਕਰ ਲਾਂ। ਸਿਰਾ ਵਿਊ ਐਂਡ ਧੁੱਪ ਪੈਂਦੀ ਹੈ, ਉਧਰ ਸਾਹਮਣੇ ਆਈਸ ਹੈ। ਆਈਸ ਪਿਘਲਦੀ ਵੀ ਨਹੀਂ ਹੈ ਕਿੱਦਾਂ ਦੀ। ਮੈਨੂੰ ਕਹਿੰਦੇ ਕੁਈਨਸਟਾਊਨ ਹੈ, ਤੋਂ ਵੀ ਉੱਤੇ ਹੈ। ਮੈਂ ਤਾਂ ਇਸ ਵੇਲੇ ਪਹਾੜ ਆ ਦੇਖੋ ਜੀ, ਕਿੱਡਾ ਪਹਾੜ ਹੈ। ਸਿੱਧੇ ਵਾਟਰਫਾਲ ਆਉਂਦੇ ਦੇਖੇ ਛੋਟੇ ਛੋਟੇ। ਆ ਹੁਣ ਇੱਥੇ ਥੋੜਾ ਜਿਹਾ ਕਲੀਅਰ ਹੋਇਆ ਵੈਦਰ ਜੀ। ਕਈ ਬਾਲੇ ਕਾਲੇ ਆਉਂਦੇ ਆ ਜੀ, ਜਿਵੇਂ ਆ ਮੂਰੇ ਵਾਲਾ। ਆਪਾਂ ਹੈਗੇ ਮਸਤ ਮੌਲਾ ਬੰਦੇ, ਨਜ਼ਾਰੇ ਲੁੱਟਦੇ। ਬਣ ਮਸਤ ਮੌਲਾ ਤੇ ਲੈ ਨਜ਼ਾਰੇ ਜ਼ਿੰਦਗੀ ਦੇ। ਇੱਥੇ ਟੈਨਸ਼ਨ ਲੈ ਲੈ, ਵੱਡੇ ਵੱਡੇ ਰਾਜੇ ਮਰ ਗਏ ਨੇ। ਸਹੀ ਗੱਲ ਆ ਨਾ। ਬਾਕੀ ਸਹੀ ਆ ਦੇਖੋ ਇੱਧਰ, ਉਹ ਬਹੁਤ ਉੱਚਾ। ਵੀਡੀਓ 'ਚ ਥੋੜਾ ਛੋਟਾ ਹੁੰਦਾ ਪਿਆ ਪਹਾੜ। ਇੱਧਰ ਦੇਖੋ। देखी जाए ओ देखो डॉट डूंगा। ਉਹ ਦੇਖੋ ਸਾਹਮਣੇ ਝਰਨਾ ਚੱਲਦਾ ਬਰੀਕ ਜਿਹਾ। ਕਿਸੇ ਨੂੰ ਦੀਨਾ ਵੀ ਪਹਾੜ 'ਚ ਝਰਨਾ ਛੋਟਾ ਜਿਹਾ ਜਮਾਂ ਹੀ, ਉਹ ਸਾਹਮਣੇ ਪਹਾੜ 'ਚ ਦੇਖੋ ਜੀ, ਕਿੱਡੇ ਕਿੱਡੇ ਪਹਾੜ ਹੈ।
ਉਹ ਦੇਖੋ ਜੀ ਝਰਨਾ ਜਿਹੜਾ ਕਿ ਅਸੀਂ ਛੋਟਾ ਜਿਹਾ ਉੱਤੋਂ ਵਗਦਾ, ਉੱਤੇ ਬਰਫ਼ ਹੈ। ਓ ਹੋ ਰੌਕਫਾਲ ਏਰੀਆ। ਹਾਂ ਜੀ ਇੱਥੇ ਰੈੱਡ ਲਾਈਟ ਹੋਈ ਵੀ ਹੈ, ਇੱਥੇ ਲਿਖਿਆ ਵਾ ਐਕਸਪੈਕਟਡ 2 ਮਿੰਟ ਵੇਟ, ਤੇ ਆਪਾਂ ਕਿਹਾ ਥੱਲੇ ਉਤਰ ਜੀਏ। ਅੱਗੇ ਹੈ ਜੀ ਟਨਲ, ਹਨਾ, ਜਿਹੜੀ ਤੁਹਾਨੂੰ ਦਿਖਾਉਂਦੇ ਆ। ਉਹ ਦੇਖੋ ਟਨਲ, ਇੱਥੋਂ ਇੱਕ ਟਾਈਮ ਤੇ ਇੱਕ ਹੀ ਬੰਦਾ ਜਾ ਸਕਦਾ। ਟਨਲ 'ਚ ਉਹਨਾਂ ਨੇ ਪਹਿਲਾਂ ਹੀ ਲਿਖਿਆ ਵੈਸੇ ਲਾਈਟਾਂ ਜਗਾ ਲਓ ਅੱਗੇ। ਪਾਣੀ ਡਿੱਗਦਾ ਉੱਪਰੋਂ। ਅੱਛਾ ਗਿੱਲਾ ਆ ਹਾਂ, ਦੇਖੋ ਜੀ ਪਾਣੀ ਡਿੱਗਦਾ। ਸ਼ੀਸ਼ੇ ਚੱਕ ਲੋ ਤਾਂ ਪਾਣੀ ਸ਼ੀਸ਼ੇ ਤੇ ਪਈ ਜਾਂਦਾ ਤਾਂ ਜੀ। ਇਹ ਕੱਖ ਨਹੀਂ ਯਾਰ। ਬੜੀ ਲੰਬੀ ਕੇਵ ਹੈ ਇਹ ਆ, ਪਾਣੀ ਡਿੱਗਦਾ ਪਹਾੜਾਂ ਦੇ ਵਿੱਚ ਦੀ ਆ। ਪਹਿਲਾਂ ਉਧਰਲੇ ਲੰਘਦੇ ਆ, ਕਦੇ ਇੱਧਰਲੇ ਲੰਘਦੇ ਆ। ਲਾਈਟਾਂ ਲਾਈਆਂ ਹੋਈਆਂ, ਮਤਲਬ ਇੱਕ ਟਾਈਮ ਤੇ ਟਨਲ ਚੋਂ ਇੱਕੋ ਪਾਰਟੀ ਲੰਘੂਗੀ, ਜਾਂ ਜਾਣ ਵਾਲੀ ਜਾਂ ਆਉਣ ਵਾਲੀ। ਨਿਮਾਨ ਆ ਯਾਰ ਬਹੁਤ ਜ਼ਿਆਦਾ। ਹਾਂ ਤੁਸੀਂ ਹੁਣ ਆਪਾਂ ਨਿਕਲਣ ਲੱਗੇ ਆ ਬਾਹਰ ਟਨਲ ਚੋਂ। ਆ ਦੇਖੋ ਇੱਧਰ, ਤੁਹਾਨੂੰ ਇੱਧਰ ਵੀ ਦਿਖਾਦਾ ਮੈਂ। ਇੱਧਰ ਦੇਖੋ ਰੌਕਫਾਲ ਏਰੀਆ ਹੈ। Oh my goodness, that's the beauty. ਇੱਧਰ ਇਹਨਾਂ ਨੇ ਗੱਡੀਆਂ ਰੁਕੀਆਂ ਹੋਈਆਂ। ਹੁਣ ਥੱਲੇ ਨੂੰ ਜਾਈ ਜਾਂਦੇ ਆਪਾਂ, ਪਹਿਲਾਂ ਤਾਂ ਨੂੰ ਹਾਂ ਦੇਖੋ ਜੀ ਰੋਡ, ਨੀਵੀਂ ਰੋਡ ਆ। ਹੁਣ ਇੱਥੋਂ ਆਏ ਬਹੁਤ ਜ਼ਿਆਦਾ ਨਿਮਾਨ ਆ। ਹਾਂ ਯੂ ਟਰਨ ਹੀ ਆ। ਉਹ ਦੇਖੋ ਕੇਵ ਉੱਪਰ। ਇੱਥੋਂ ਆਪਾਂ ਆਏ ਆ। ਪਹਾੜ ਕੱਟਿਆ। ਉਚਾਈ ਦੇਖੋ ਜੀ ਪਹਾੜ ਦੀ, ਉਹ ਉੱਤੋਂ ਤੱਕ। ਆਹ ਵੀਡੀਓ ਥੋੜੀ ਲੰਬੀ ਹੋਊਗੀ ਪਰ ਇੰਜੋਏਬਲ ਹੋਊਗੀ, ਸੋ ਦੇਖ ਲਿਓ। ਟਾਈਮ ਦੇਖ ਕੇ ਨਾ ਭੱਜੋ ਕਿਤੇ। ਗੁਰਜੀਤ ਟਾਈਮ ਲੈਪਸ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਆਪਦੇ ਫੋਨ ਤੇ, ਪਰ ਕੋਸ਼ਿਸ਼ ਹਜੇ ਤੱਕ ਨਾਕਾਮਯਾਬ। ਰੋੜੀ ਹੈ ਨਹੀਂ ਇਹਦਾ ਫੋਨ ਤੇ। ਹਾਂ ਮੈਂ ਤਾਂ ਆਪ ਮਸਾਂ ਬਣਾ ਰਿਹਾ, ਮੈਂ ਕਿਹਾ ਚੱਲ ਸਾਰੇ ਦੇਖ ਲੈਣਗੇ। ਆ ਦੇਖੋ ਜੀ ਇੱਥੇ ਪਹੁੰਚ ਕੇ ਨਾ ਕੰਨ ਸਾਡੇ ਬੋਲੇ ਹੁੰਦੇ ਜਾ ਰਹੇ ਆ ਥੋੜੇ ਥੋੜੇ, ਕਿਉਂਕਿ ਐਟਮੋਸਫੀਅਰਿਕ ਪ੍ਰੈਸ਼ਰ ਕਰਕੇ ਨਾ ਜਦੋਂ ਜਹਾਜ਼ 'ਚ ਬੈਠੀ ਦਾ ਉਦੋਂ ਵੀ ਕੰਨ ਬੋਲੇ ਹੁੰਦੇ ਆ, ਇੱਥੇ ਵੀ। ਆਹੋ ਯਾਰ ਹੁਣੇ ਹੀ ਹੋਏ ਮੇਰੇ ਵੀ। ਅਸੀਂ ਪੁੱਜੇ ਜੀ ਮਿਲਫਰਡ ਸਾਊਂਡ ਤੇ ਗੁਰਜੀਤ ਨੂੰ ਟੈਨਸ਼ਨ ਪਈ ਆਪਣੇ ਪਰਨਿਆਂ ਦੀ, ਕਹਿੰਦਾ ਮੇਰੇ ਪਰਨੇ ਉੱਤੋਂ ਡਿੱਗ ਰਹੇ ਆ। ਕੱਪੜੇ ਸਾਰੇ ਉੱਪਰੋਂ ਥੱਲੇ ਆ ਗਏ ਯਾਰ। ਤੁਸੀਂ ਸਾਂਭ ਕੇ ਨਹੀਂ ਆਉਂਦੇ, ਮੇਰਾ ਬੈਗ ਤਾਂ ਥੱਲੇ ਆਇਆ ਨਹੀਂ। ਬੈਗ ਤੁਸੀਂ ਲਾਇਆ ਪਿੱਛੇ ਆ, ਉਹਦੇ ਅੱਟਾ ਲਾ। ਤੁਸੀਂ ਵੀ ਤਮੀਜ਼ ਨਾਲ ਲਾਓ, ਉਹਦੇ ਉੱਪਰ ਅੱਟਾ ਲਾਤੀਆਂ। ਅੱਡਾ ਲਾਓ ਤੁਸੀਂ ਵੀ, ਫਿਰ ਮੈਂ ਤੁਹਾਨੂੰ ਰੋਕਿਆ ਵੀ ਅੱਡਾ ਨਾ ਲਾਓ। ਜਿੰਨੀਆਂ ਮਰਜ਼ੀ ਬ੍ਰੇਕਾਂ ਮਾਰੀ ਜਾਓ, ਥੱਲੇ ਨਹੀਂ ਆਊਗਾ। ਨਾਲ ਦੇ ਨਾਲ ਦਰਖਤ ਪੈਂਦਾ, ਨਾਲ ਦੇ ਨਾਲ ਦਰਖਤ ਤੇ ਦਰਖਤ, ਦਰਖਤ ਤੇ ਦਰਖਤ। ਆ ਜੀ ਮਿਲਫਰਡ ਸਾਊਂਡ। ਮੋਜ਼ੇਸ ਖੜੇ ਆ। ਵੀਡੀਓ ਬੜੀ ਲੰਮੀ ਹੋਣ ਵਾਲੀ ਹੈ ਕਿਉਂਕਿ ਮੇਨ ਪੁਆਇੰਟ ਤਾਂ ਅਜੇ ਆਇਆ ਹੀ ਨਹੀਂ। ਆ ਜੀ ਵਿਊ ਇੱਥੋਂ ਆਪਾਂ ਨੂੰ ਮਿਲਣਾ ਆਪਣਾ ਕਰੂਜ਼।
बड़ी खुशी है। हाँ देखो जी इन्हों का काउंटर जितों टिकटा लईआं आपां। आ लिखा टाइमिंग इन्होंने जिन्हों की बोर्डिंग होनी है। हाँ खड़ा जी अपना शिप गेट नंबर 8 पे ਅਸਾਂ ਖੜੀਆਂ ਹਨਾ ਕਰੂਜ਼ ਕਿਹੜੇ ਜਿਹੜੇ ਜਾਂਦੇ ਆ ਜਿਵੇਂ ਰੀਅਲ ਜਰਨੀ ਐਂਡ ਸਾਊਂਡ ਡਿਸਕਵਰੀਜ਼। ਪਰ ਆਪਾਂ ਉਹਦਾ ਜਿਹੜਾ ਸਭ ਤੋਂ ਵਧੀਆ ਐਕਸਪੀਰੀਅੰਸ ਹੈ ਉਹ ਕਹਿੰਦੇ ਰੀਅਲ ਜਰਨੀਸ ਹੈ। ਥੋੜੀ ਮਹਿੰਗੀ ਹੁੰਦੀ ਹੈ ਇਹਦੀ ਟਿਕਟ ਦੂਜੇ ਨਾਲੋਂ। ਹੁਣ ਆਪਾਂ ਕਰੂਜ਼ ਦੇ ਵਿੱਚ ਚੱਲੇ ਹਾਂ ਜੀ ਕਰੂਜ਼ ਜਿਹੜਾ ਜਾਣਾ। Very good morning, Heavy. ਉੱਤੇ ਜਾਣਾ ਵਿੰਡੋਜ਼ ਕੰਟੀ ਜਲਦੀ। ਭਾਈ ਪਹਿਲੀਆਂ ਚੀਜ਼ ਸਪੀਡ ਖਿੱਚ ਕੇ ਕਹਿੰਦੇ ਤੁਹਾਨੂੰ ਬਾਰੇ ਵਿੱਚ ਸਕੇਨ ਥੋੜੀ ਫੀਲਿੰਗ ਹੈ ਉੱਤੇ ਸਿਰ ਹੱਥ ਲਾਉਣਾ ਦੇਖੋ। Also make use of those handrails. Natural view ਦਿੰਦਾ ਉਹ ਝਰਨਾ। You're on a boat, it is going Natural, from side there you to go. side at times. Also no climbing over the handrails, please. Generally, good signs of a trip is returning with everyone that we live with. So please stay on the boat. Any wildlife as well. Sometimes we do have some pretty cool encounters. So starting off, we do have the Sinbad Valley. That's over to the left-hand side here. So that big valley, Sinbad Valley, is very special to conservationists, as it is the last place on mainland New Zealand where kakapo were found. So they found 3 male kakapo, not in very good healthy conditions. So they took them from this valley, and at its widest point, which we are travelling through now, roundabout is 2 kilometres side to side. The deepest part of the fjord is out to the middle of us, and it goes to a depth of 300 metres. And currently we have 188 metres below us, as I can see on the depth sounder. And even if we were to go right Oh, to the scenic side flight. of the mountains, we would have well over 100 metres beneath us. ਮੌਸਮ ਬਹੁਤ ਠੰਡਾ ਜੀ ਤੇ ਮਾਹੌਲ ਪੂਰਾ ਗਰਮ ਹੈ। ਵਿਊ ਬਹੁਤ ਸਿਰਾ ਬੜਾ ਰਿਲੈਕਸਿੰਗ ਹੈ। ਜਿਵੇਂ ਆਪਾਂ ਉਹ ਨਹੀਂ ਦੇਖ ਦਿੰਦੇ 4K ਵੀਡੀਓਜ਼ YouTube ਤੇ ਰਿਲੈਕਸਿੰਗ ਉਵੇਂ ਲੱਗਦਾ ਵਿਊ ਸਾਰਾ ਇੱਥੋਂ। पहाड़ी पहाड़ है कपड़े भी जाने पे आप। ਹਾਂ सूरज भी निकला है। And they had another name. ਆਏ ਦੀ ਉਹ ਪਹਾੜੀ ਜਿਹੜੀ ਰੀਅਲ ਜਰਨੀਜ਼ ਤੇ ਐਡਵਰਟਾਈਜ਼ਮੈਂਟ ਤੇ ਲੱਗੀ ਹੁੰਦੀ ਆ ਉਹ ਕਹਿੰਦੀ ਉਹ ਉੱਤੇ ਸਿੱਖਣ ਵਾਲੀ। क्या व्यू है यार। उधर देखो बर्फ वाला पहाड़ भी दिखा। ਹਾਂ ਬਰਫ ਵਾਲਾ ਪਹਾੜ। And not a sound, as the place name suggests, and that is because there is a difference between the two. So sounds, they've been carved out by rivers, झरना देखो and जी they कितना चलता typically have V-shaped valley floors, and then they get back flooded by the ocean. Fjords, however, they've been carved out by glaciers, typically leaving steep, smooth sides, as you can see today here in Milford, and U-shaped valley floors. So over on the right hand side you'll be able to notice that waterfall, that's Stirling Falls. It's a good chance now to take a photo of Stirling Falls because the next time we see it we will be right underneath it. यार झरना वगदा यार। ਵਾਕਿਆ ਹੀ ਯਾਰ ਹੁਣ ਤਾਂ ਨਾ ਗੱਲ ਬਣਦੀ ਹੈ ਵੀ ਜੰਨਤ ਦੀ ਹਾਂ ਵਾਲਾ ਕੰਮ ਹੋਇਆ ਪਿਆ। ਸੀਰੀਅਸਲੀ ਵੈਰੀ ਬਿਊਟੀਫੁਲ। आनंद ही लिया ਸਾਰਿਆਂ ਨੂੰ ਰਿਕਮੈਂਡੇਸ਼ਨ ਆਓ। आ रोकी है ने और झरना देखो यार आ सामने वाला झरना
ਛੋਟਾ ਜਿਹਾ ਝਰਨਾ। So here we are just going to stop at a place called the Hanging Garden. So we can get very close to the mountainside. It's typically what you see above the waterline is occurring underneath. So there's no damage to the boat if we get very close. Currently we still have 120 metres below us. 120. So as we come into the Hanging Gully, it's called the Hanging Garden. It is just a very good ਹੈਂਗਿੰਗ ਗਾਰਡਨ opportunity ਕਹਿੰਦੇ to ਲੰਕਦਾ ਦੇਖੋ ਗਾਰਡਨ ਹੈ ਨਾ ਥੱਲੇ Hanging view garden, up close all the plants. ਆਹ ਦੇਖੋ ਲੰਕਦਾ See ਪਿਆ। how they cling to this very steep, hard ਲੰਕਦਾ granite rock. ਗਾਰਡਨ ਹੈਂਗਿੰਗ ਗਾਰਡਨ ਉਹ ਲਾਤਾ ਮੋੜ ਕੇ ਕਰੂਜ਼ ਉਹਨੇ ਉਹ ਤਾਂ ਜਮਾਂ ਹੀ ਨਾਲ ਲਾਤਾ ਉਹਨੇ ਜਮਾ ਨਾਲ ਹੀ ਲਾਤਾ। ਪਾਣੀ ਕਿਵੇਂ ਚੱਲਾ ਮਾਰਦਾ ਬਹੁਤ ਜ਼ਿਆਦਾ ਸੋਹਣਾ ਹੈ ਨਾ ਬਾਲਾ ਬਾਬਾ ਜੀ ਦੀ ਮਿਹਰ ਅੱਜ ਨਾ ਤਾਂ ਮੀਂਹ ਹੈ ਤੇ ਨਾ ਹੀ ਵਿੰਡ ਤੇਜ਼ ਆ ਤਾਂ ਕਿ ਆਵਾਜ਼ ਵਧੀਆ ਕਲੀਅਰ ਆ ਰਹੀ ਹੈ ਮੌਸਮ ਵੀ ਕਿੰਨਾ ਸੋਹਣਾ। ਉਹ ਝਰਨੇ ਥੱਲੇ ਲੈ ਕੇ ਜਾਣਾ ਇਹਨੇ ਆਪਾਂ ਨੂੰ। ਹਾਂ ਇੱਦਾਂ ਦੇ ਤਾਂ ਸਿਰੇ ਹੀ ਹੋ ਗਿਆ ਦੇਖ ਕੇ। ਹੁਣ ਕਹਿਣਾ ਬੰਦਾ ਜੰਨਤੀਆਂ ਉਹ ਸਾਹਮਣੇ ਵਾਲਾ ਝਰਨਾ ਦੇਖ ਕੇ ਤਾਂ ਹੱਥ ਹੀ ਹੋ ਗਿਆ। ਛੋਟਾ ਜਿਹਾ ਜਮਾਂ ਆਹ ਦੇਖੋ ਹੀ ਕਿੱਦਾਂ ਚੱਲਦਾ। ਪਰਨਾਲਾ ਚੱਲਦਾ ਹੁੰਦਾ। ਪਰਨਾਲਾ ਹੀ ਚੱਲਦਾ। ਹੁਣ ਦੇਖੋ ਵੀਊ। ਉਹ ਸ਼ਿਪ ਖੜੀ ਹੈ ਨਾ ਉਵੇਂ ਇਹਨਾਂ ਨੇ ਥੱਲੇ ਲੈ ਕੇ ਜਾਣੀ ਹੈ ਪੁੱਟੀ ਕਰਕੇ ਉਹ ਥੱਲੇ ਲੈ ਕੇ ਜਾਓਗੇ ਨਾ। ਜਿਵੇਂ ਉਹ ਖੜੀ ਹੈ ਉਹ ਲੈ ਕੇ ਜਾਣਾ ਇਹਨਾਂ ਨੇ ਤੇ ਭਿਉਣਾ ਉੱਥੇ ਸਾਰਿਆਂ ਨੂੰ ਉਹਨੇ ਲਾਤਾ ਥੱਲੇ। ਕੀ ਬਾਤ ਹੈ ਯਾਰ, ਕਿੰਨਾ ਕੁਝ ਬਣਾਇਆ ਇਹਦੇ ਉੱਤੇ। ਰੱਬ ਦੀ ਕਰਾਮਾਤ ਹੈ ਦੇਖੋ ਪੁੱਟਾ ਬੋਲੇ ਬੋਲੇ। ਹਮੇਸ਼ਾ ਕਹਿੰਦਾ ਇਹ ਗੱਲ ਕਿ ਕਿੰਨੇ ਪੁਰਾਣੇ ਸਟੋਨ ਕਿੰਨੇ ਪੁਰਾਣੇ ਪਹਾੜ ਆ ਯਾਰ ਕਿੰਨਾ ਟਿਕੇ ਹੋਇਆ ਨਾ, ਹਿਲਦੇ ਹੀ ਨਹੀਂ। ਸਾਲਾਂ ਦੀ ਫਾਰਮੇਸ਼ਨ ਉਹ ਸਪੌਟ ਤੇ ਲਾਸਟ ਤੇ ਲੈ ਕੇ ਆਉਣਗੇ ਉਹ ਜਿਹੜਾ ਭਿੱਜਣ ਵਾਲਾ ਕਹਿੰਦੇ ਆ ਨਾ ਆਪਾਂ ਲਾਸਟ ਤੇ On the left-hand side of Copper Point, Oh, you'll be able to ਦੇਖੋ ਯਾਰ, notice ਉੱਪਰ ਵਾਲਾ the rock solar ਦੇਖੋ। panel imperial. ਬੱਲੇ, That is the ਬੱਲੇ। weather station. ਐਡਾ So ਉੱਚਾ। we get regular updates of the wind speed and direction here. Just to give you an ਉਹਦੇ example, ਉੱਤੇ ਬਰਫ਼ ਹੀ ਪੈਂਦੀ ਹੋਣੀ ਆ। about 6 weeks ago we had a very severe storm hit Milford Sound. It was scheduled to have, well, forecasted to have 40 knots of wind out in the Tasman Sea. That's about 70 kilometres. But that weather station picked up 140 knots. That's 252 kilometres an hour of wind. We did cancel our cruises that day. ਇੰਨੀ ਤੇਜ਼ ਵਿੰਡ ਯਾਰ। ਸਟਾਰਮ ਆਇਆ ਸੀ ਕਹਿੰਦਾ ਤੂਫਾਨ ਆਇਆ ਸੀ 6 ਹਫ਼ਤੇ ਪਹਿਲਾਂ ਫਿਰ ਸਾਨੂੰ ਸਾਡੀ ਕਰੂਜ਼ ਕੈਂਸਲ ਕਰਨੇ ਪੈ ਗਏ ਸੀ Alrighty, so it's not every day we decide to do this, but we are going to place the bow of the boat in amongst very falls up ahead of us here. So these two waterfalls, the one on the left, Pixie Falls, the one on the right, Fairy Falls. So there is a slight rainbow in the spray Rainbow near in the the bottom spray. of that Very lucky. waterfall. So ਹਾਂ pixies, ਰੇਨਬੋ ਆਉਂਦੀ ਸੀਗੀ। fairies and rainbows, The they all go yeah, together. It's the meaning behind its names because we do regularly get rainbows in these waterfalls. ਫਿਰ So Fairy Falls is 80 metres in height. 80 ਮੀਟਰ ਦੀ It is 4 times the length Oh, of the Sinbad, the vessel you're on today. So just be aware that waterfalls are wet, and if you're out on the bow, there is a chance you may get a little bit of spray on you. ਆ ਕਹਿੰਦੇ ਜੀ ਪਾਣੀ ਬਹੁਤ ਤੇ ਝਰਨੇ ਦਾ ਪੈਣਾ ਕੀ ਬਾਤ ਹੈ ਯਾਰ। ਉਹ ਤੇ ਪਾਣੀ ਦੇ ਕਿੱਥੋਂ ਆਉਣਾ ਜਮਾ ਥੱਲੇ ਕਰਤਾ ਉਹਨੇ ਫਿਰ ਵਿੱਚ ਹੀ ਲਾਤਾ ਉਹਨੇ ਗਿੱਲੇ ਕਰਦੇ ਸਾਰੇ।
ਧਿਆਉਂਦੇ ਜਿਹੜੇ ਆ ਕਵਰ ਦਿੱਤਾ ਇਹਨਾਂ ਨੂੰ। ਬੱਲੇ ਬੱਲੇ ਉਹ ਦੇਖੋ ਨਾ ਉੱਤੇ, ਕੀ ਬਾਤ ਹੈ ਯਾਰ। ਧੁੱਪ ਪੈਂਦੀ ਹੈ ਨਾ ਉੱਤੋਂ, ਵਿਊ ਕਿੱਦਾਂ ਆਉਂਦਾ ਯਾਰ। ਛਿੱਟੇ ਪੈਂਦੇ ਹੈ ਜੀ ਥੋੜੇ ਥੋੜੇ ਧੁੱਪ ਦੇ ਵਿੱਚ। ਉਹ ਦੇਖੋ ਪਿਛਲਾ ਝਰਨਾ, ਹਨਾ ਉਹ ਝਰਨਾ ਕਿੰਨਾ ਸੋਹਣਾ ਤੇਰਾ ਬਰੀਕ ਜਿਹਾ। ਆਹ ਦੇਖੋ ਵਿਊ, ਆਪਣੇ ਤੇ ਵੀ ਡਿੱਗਦੀ ਹੈ ਮਾੜੀ ਮਾੜੀ ਪੱਛੜ। ਹਾਂ ਇਹ ਅੱਗੇ ਵਾਲਾ ਪਾਸਾ ਸੀ ਨਾ, ਇੱਧਰ ਦੇਖ ਕੇ ਆ ਹੁਣ ਬੈਕ ਕਰੂ। ਹਾਂ ਬੈਕ ਵਾਲਿਆਂ ਲਈ ਮੈਨੂੰ ਹੋਰ ਝਰਨਾ, ਅੱਗੇ ਵਾਲਿਆਂ ਨੂੰ ਇਹ ਸੀ ਭਿਉਣ, ਪਿੱਛੇ ਬੈਕ ਵਾਲਿਆਂ ਲਈ ਹੋਰ ਆ। ਇਹ ਭਿਉਂਤਾ ਇਹਨਾਂ ਨੂੰ। ਰੇਨ ਬੋਲੇ ਵੀ ਦੀਦੀ ਆ, ਉਹ ਦੇਖੋ ਥੱਲੇ ਬੰਨੇ। ਹਾਂ ਉਹ ਸੇ ਰੇਨਬੋ ਝਰਨੇ 'ਚ ਦਿੰਦੀ ਹੈ ਜੀ ਰੇਨਬੋ, ਦੱਸੋ ਸਾਨੂੰ ਕਮੈਂਟਾਂ ਦੇ ਵਿੱਚ। ਦੇਖੋ ਕਿਆ ਹੋਣਾ। ਕਿੱਦਾਂ ਦਾ ਐਕਸਪੀਰੀਅੰਸ ਲੱਗ ਰਿਹਾ ਜੀ, ਦੱਸਿਓ ਸਾਨੂੰ ਪਲੀਜ਼ ਨਾ ਕਮੈਂਟਾਂ ਦੇ ਵਿੱਚ। ਬੜੀ ਮਿਹਨਤ ਨਾਲ ਇੱਥੇ ਪੁੱਜੇ ਆਪਾਂ। ਦੇਖੋ ਜੀ ਕਿੰਨਾ ਉੱਚਾ, ਮੈਨੂੰ ਤਾਂ ਮਾਊਂਟ ਐਵਰੈਸਟ ਕਿੰਨੀ ਉੱਚੀ ਪਤਾ ਲੱਗਦਾ, ਬੱਦਲਾਂ ਦੇ ਵਿੱਚ ਪਹਾੜ ਆ। ਪਾਣੀ ਆਈ ਜਾਂਦਾ ਉੱਪਰੋਂ, ਪਾਣੀ ਪਾਣੀ ਆ। ਉਹ ਉੱਪਰਲੇ ਬੰਨੇ ਦੇਖੋ, ਪਤਾ ਨਹੀਂ ਕਿੱਥੋਂ ਆਉਂਦਾ। ਕਿਆ ਵਿਊ ਹੈ ਯਾਰ। ਵਾਕਈ ਪੈਸੇ ਵਸੂਲ ਆ। ਪੈਸੇ ਤਾਂ ਵਸੂਲਦੇ ਉਹਨੇ ਪਹਿਲਾਂ ਹੀ, ਜਦੋਂ ਸਟਾਰਟ ਹੀ ਕੀਤਾ ਜੀ। ਉਹ ਸਾਹਮਣੇ ਪਹਾੜੀ ਦੇਖੋ ਯਾਰ, ਸਭ ਤੋਂ ਉੱਚੀ ਉਹੀ ਲੱਗੀ ਹੈ ਨਾ ਆਪਾਂ ਨੂੰ। ਹਾਈਐਸਟ ਪੀਕ ਲੱਗਦੀ ਆ, ਮਾੜੀ ਜਿਹੀ ਦਿਖਦੀ ਆ ਬੱਦਲਾਂ ਤੋਂ ਉੱਤੇ ਬਰਫ਼ ਪਈ। ਇੱਧਰੋਂ ਆਇਆ ਨਾ ਆਪਾਂ, ਸੂਰਜ ਵੀ ਨਿਕਲਦਾ ਪਿਆ, ਮਾਰੀਆਂ ਮਾਰੀਆਂ ਕਿਰਨਾਂ। क्या बात है यार। ਕਹਿੰਦੇ ਜੀ ਆ ਅੱਗੇ ਆ ਜਿਹੜਾ ਟੈਸਟ ਸੀ ਹੋ ਗਿਆ, ਕਹਿੰਦੇ ਇੱਥੋਂ ਤੱਕ ਡੂੰਘਾ ਘੱਟ ਸੀ, ਜਿੱਥੇ ਅਸੀਂ ਫਿਰਦੇ ਹਾਂ ਅੱਗੇ ਜ਼ਿਆਦਾ ਡੂੰਘਾ ਹੋ ਗਿਆ ਤੇ ਕਹਿੰਦੇ ਛੱਲਾਂ ਤੇਜ਼ ਹੋ ਜਾਣੀਆਂ ਤੇ ਤੁਹਾਨੂੰ ਕਹਿੰਦੇ ਫੀਲ ਆਉਣਾ ਸ਼ੁਰੂ ਹੋ ਜਾਣਾ। ਥੱਲੇ ਜਿਹੜੇ ਟੇਬਲ ਤੇ ਬੈਠੇ ਚਾਹ ਜੂ ਫੜ ਲਓ ਆਪਣੀ। ਹਾਂ ਹਾਂ ਹਿੱਲਦਾ ਹੀ ਬੜਾ। ਵਾਹ ਕਿਹਾ ਵੀ ਸਮੁੰਦਰ 'ਚ ਆ ਗਏ ਤੁਸੀਂ, ਆ ਯਾਰ ਪੂਰਾ ਸਮੁੰਦਰ। ਡੂੰਘਾ ਤੇ ਛੱਲਾਂ ਤੇਜ਼ ਹੋ ਗਈਆਂ ਤੇ ਪੂਰਾ ਉੱਤੇ ਥੱਲੇ ਹੋ ਰਿਹਾ ਵਾ। ਇਹ ਹਿੱਲਦਾ ਅਸਲੀ। ਇੱਥੋਂ ਵੀ ਝਰਨਾ ਵਗਦਾ ਹੋਣਾ ਮੇਰੇ ਹਿਸਾਬ ਨਾਲ। ਇੱਧਰੋਂ ਆਏ ਸੀਗੇ ਆਪਾਂ। ਸਮੁੰਦਰ ਹੁਣ ਡੂੰਘਾ ਹੀ ਹੁੰਦਾ ਜਾਂਦਾ, ਪਾਣੀ ਦਾ ਰੰਗ ਵੀ ਚੇਂਜ ਹੋ ਜਾਂਦਾ। ਹਰਾ ਰੰਗ ਆਹ ਕਿੱਦਾਂ ਹਿਲਦਾ ਯਾਰ। ਉਹ ਦੇ ਛਾਲ ਕਿੱਡੇ ਕਿੱਡੇ ਆ। ਮੇਰੇ ਆ ਕੇ ਕਰੀਏ ਗਲਤੀ ਨਾਲ ਵੀ ਚੱਲ ਜੇ ਆਪਣੇ ਤੋਂ ਤਾਂ ਲੋਟ ਆਵੇ ਖਤਮ। ਲੋਟ ਕੀ ਹੋਣਾ, ਮੈਂ ਤਾਂ ਖਤਮ ਬਸ ਨਹੀਂ ਐਂਡ। ਥੋੜਾ ਜੇ ਤੁਸੀਂ ਬੋਡੀ ਨੂੰ ਢਿੱਲਾ ਛੱਡ ਦੋ ਤਾਂ ਥੋੜੀ ਦੇਰ ਬਾਅਦ ਚੱਲਣੀ ਚਾਹੀਦੀ। ਉਹ ਇੱਕ ਮੋੜ ਲਿਆ ਘੁਮਾ ਕੇ। ਚੱਲਣਾ ਬਹੁਤ ਤੇਜ਼ ਹੋ ਗਈ, ਪੂਰਾ ਚੱਲਦਾ ਹੀ ਆ। ਬੋਲੇ ਬੋਲੇ
ਗੇਰ ਨਹੀਂ ਪੈਣਾ ਇੱਥੇ ਸੋਚ ਪਾ ਲਿਆ ਇਹਨੂੰ ਯੂਜ਼ ਕਰਨ ਮਾਰ ਕੇ ਇਹਨਾਂ ਨੇ ਵਾਪਸ ਲੈ ਜਾਣਾ। ਮੈਨੂੰ ਲੱਗਦਾ 12 ਵਜੇ ਨੂੰ ਵਿਲੇ ਕਰ ਦੇਣਾ ਇਹਨਾਂ ਨੇ। 12:30 ਕਹਿ ਕੇ ਕਮਿਟਮੈਂਟ 2 ਘੰਟੇ ਦੀ ਗੱਲ ਹੋਈ ਸੀ। ਮੈਂ ਤਾਂ ਉੱਥੇ ਕਹਿ ਦੇਣਾ ਭਾਈ 2 ਘੰਟੇ ਦੀ ਗੱਲ ਹੋਈ ਸੀ, ਮੈਂ ਨਹੀਂ ਜਾਂਦਾ ਇੱਥੋਂ। ਅਜੇ ਕਿੱਥੇ ਹੈ? ਜੇ ਉਹ ਝਰਨੇ ਥੱਲੇ ਲੈ ਕੇ ਜਾਣਾ ਤੇ ਅੱਧਾ ਘੰਟਾ ਉਹਦਾ ਲਾਸਟ ਸੀਨ ਹੈ। ਇੱਦਾਂ ਟਾਈਮ ਲਾਊਗਾ ਇਹ ਹੋਰ। So last year, February the 3rd to be exact, we had a very severe storm hit Fjordland. It actually damaged the ਹਵਾ ਵੀ road, ਤੇਜ਼ ਹੋਈ ਜਾਂਦੀ ਯਾਰ, stopping commercial ਹੁਣ ਪਤਾ and ਲੱਗਦਾ। stopping anyone coming into Milford Sound for about a month. You'll see lots of landslips. They occurred all on the same night on February the 3rd. ਮੱਛੀਆਂ ਫੜਨ ਨੂੰ ਲਾਏ ਵੇ So ਹੋ they only leave ਫਿਸ਼ਰਮੈਨ them ਦੇ। in the water for around about 2 weeks before they start to lose condition. Lighthouse on it. It is white. Can you see it? So that stands 27 metres above sea level. It is one of 6 lighthouses that man the Fjordland coastline, guiding mariners into the fjords. ਲਾਸਟ ਪੁਆਇੰਟ ਹੈ। All the way over on the right hand side, the last piece of land you can see is called Yates Point. Yates Point is home to a very large seal colony. That's the 8 point of the seals. And straight ahead of us, the next piece of land we would hit is Australia. So if we were to travel at a normal average speed of 11 knots, it would take us 4.5 days to reach Australia's coastline. ਜੈਸੇ ਸਪੀਡ ਤੇ But ਚੱਲੀਏ we're not going to 4.5 do that today. We are going to spin the Sinbad around now and explore the northern side of the fjord. So please be aware as we do turn, we will be broadside to the swell. ਰੇਲ ਹੀ ਬਣਾਈ ਜਾਂਦਾ ਹੈ।
ਪਾਣੀ ਦੀ ਛਾਲ ਦੇਖੋ, ਉਹਦੇ ਤੱਕ ਨਹੀਂ ਜਾਣੀ ਚਾਹੀਦੀ। ਮੇਰਾ ਨਾ ਇਹਨੇ ਆਹ ਦੇਖ ਕੇ ਫੋਰੈਸਟ ਮੇਰਾ ਪਤਾ ਕੀ ਕਰਦਾ, ਇਹਨਾਂ ਪਹਾੜਾਂ ਨੂੰ ਛੂਹਣ ਨੂੰ, ਇਹਨਾਂ ਤੇ ਚੜ੍ਹਨ ਨੂੰ ਦਿਲ ਕਰਦਾ, ਪਤਾ ਨਹੀਂ ਕਿਉਂ। ਅੰਦਰੋਂ ਮੇਰੇ ਹਮੇਸ਼ਾ ਇਹ ਹੁੰਦਾ ਮੈਨੂੰ ਛੂਹ ਲਵਾਂ, ਉੱਤੇ ਜਾ ਕੇ ਨਾ ਇਹਨਾਂ ਨੂੰ ਮਾਰ ਲਾਂ, ਚੜ੍ਹ ਕੇ ਦੇਖ ਲਾਂ, ਪਤਾ ਨਹੀਂ। ਸਹੀ ਗੱਲ ਇੱਥੇ ਹੀ ਲੱਗਦਾ ਨਾ। ਹਾਂ ਪਾਣੀ 'ਚ ਨਹੀਂ ਛਾਲ ਮਾਰਨ ਦਿਲ ਕਰਦਾ। ਨਾ ਨਾ ਇਹ ਚੀਜ਼ ਨਹੀਂ ਕਰਦਾ। As we are back at the narrowest part of the fjord, the water doesn't have to hit the fjord as the wind carries it upwards, meaning time disappearing. ਦਿਖਦਾ ਹੀ ਨਹੀਂ ਹੋਣਾ So ਫਿਰ। up ahead of us here on this rocky outcrop, we do have some New Zealand fur seals. So we will slow the vessel down to have a look at them. So best chance to come out onto the bow or the stern, left hand side of the boat. So I can tell you that these are mostly male fur seals. Teenage ones, as they've been kicked out of the main colony. ਵਿਚਾਰਿਆਂ ਨੂੰ ਕੱਢ ਦਿੰਦੇ ਆ ਕਲੋਨੀ ਚੋਂ, ਕਹਿੰਦੇ ਆਪੇ 3 ਸਾਲ ਦਾ ਧੱਕੇ ਖਾ ਕੇ ਵੱਡੇ ਹੋ ਕੇ ਫਿਰ ਵਾਪਸ ਜਾਣਗੇ, ਕਹਿੰਦੇ ਕਲੋਨੀ 'ਚ ਸੀਲਸ ਦੇ ਬੱਚੇ ਆ। So they are a little bit like teenage boys, sleeping all day, partying all night. ਦਿਨੇ ਸੌਂਦੇ ਰਾਤ ਨੂੰ। So they do most of their feeding at night time, simply because their prey migrates closer to the surface. They'll feed on things such as squid, pokey, any type of bait fish really. They are excellent divers, diving up to depths of 200 metres and holding their breath for 11 minutes if they wish. 11 ਮਿੰਟ ਸਾਹ ਰੋਕ ਲੈਂਦੇ, ਕਹਿੰਦੇ ਸਮੁੰਦਰ ਵਿੱਚ ਜਾਂਦੇ ਆ ਛਾਲ ਮਾਰਨ, ਮੱਛੀ ਖਾਣ। So they do like to hang out in this area because it's, like I mentioned, the windiest part, and they do get annoyed by sandflies just as much as we do. So hopefully the wind tries to deter those sandflies from biting them. Although they are the second mammal to have the densest fur, next to the sea otter. So in about a square centimetre of their skin, they can have anywhere between 5 to 7,000 hairs. ਇੱਧਰ ਦੇਖੋ ਹੁਣ view ਸਾਹਮਣੇ। ਕਿਆ ਬਿਊਟੀ ਹੈ ਯਾਰ। ਮਾਊਂਟੇਨ ਦੇਖੋ ਜਰਾ ਉੱਤੇ, ਕਿੱਡਾ ਉੱਚਾ। ਆਹ ਦੇਖ ਲਓ ਇੱਧਰ। Highlight of our trip, we are going to place the bow in amongst the spray at the bottom there. So this waterfall is 151 metres high. So it's very hard to put that into scale because the surrounding mountains just dwarf it. They are over 1.5 kilometres tall. 150 meters So high. 151 metres is the same height as a 50-storey building. Or it is 3 times the height of Niagara Falls. Named after Captain Frederick Sterling, named it after himself as he saw the waterfall, ਬਹੁਤ ਜ਼ਿਆਦਾ thought it ਤੇਜ਼ was just as impressive as he was and named it so. So come out onto the bow and experience the spray of Waimanu, that is the Māori name for this waterfall, translating to floating water.
ਕਿੰਨੀ ਤੇਜ਼ ਯਾਰ। ਜ਼ਿਆਦਾ ਤੇਜ਼ ਆ ਨਾ, ਬਹੁਤ ਤੇਜ਼। ਦੂਰੋਂ ਹੀ ਆਉਣ ਲੱਗ ਪਿਆ, ਦੂਰੋਂ ਹੀ ਆਉਣ ਲੱਗ ਪਈ ਬਾਛੜ। ਚਲੀਏ ਅੱਗੇ, ਚਲੋ ਯਾਰ ਅੱਗੇ। क्या बात है यार, अगे जाओ। हाँ देखो जी इतने लगे पे हैं। Alrighty guys, there you go, Sterling Falls. सबसे So if you didn't think you got that Instagram worthy shot, get out onto the stone. और है गया झरना जिस पहला जाके आए। ਸਾਰਿਆਂ ਨੂੰ ਇੱਕ ਗੱਲ ਦੱਸਾਂ, ਅੱਗੇ ਤੋਂ ਧਿਆਨ ਰੱਖਿਓ, ਜੇ ਕੋਈ ਆਵੇ ਰੀਅਲ 'ਚ ਨਹੀਂ ਚਾਵੇ ਜਾਂ ਕਿਸੇ 'ਚ ਵੀ ਆਵੇ, ਹਮੇਸ਼ਾ ਜਦੋਂ ਵੀ ਖੜਨਾ ਫਰੰਟ ਵਾਲੀ ਸਾਈਡ 'ਤੇ ਖੜਨਾ, ਜਿੱਥੋਂ ਕਿ ਉਹ ਚਲਾਉਂਦਾ ਜਿਹੜਾ ਸ਼ਿਪ ਨੂੰ ਫਰੰਟ ਵਾਲੀ ਬੈਠ 'ਤੇ। ਅਸੀਂ ਖੜੇ ਸੀ ਪਿੱਛੇ ਵਾਲੀ ਥਾਂ 'ਤੇ, ਸਾਨੂੰ ਨਹੀਂ ਪਤਾ ਸੀ ਵੀ ਸਿਰਫ ਮੂਹਰੇ ਵਾਲਿਆਂ ਨੂੰ ਝਰਨੇ ਥੱਲੇ ਲੈ ਕੇ ਜਾਂਦੇ ਆ ਨਾ, ਪਿੱਛੇ ਵਾਲਿਆਂ ਨੂੰ ਨਹੀਂ ਲੈ ਕੇ ਜਾਂਦੇ। ਮਤਲਬ ਇੱਕ ਝਰਨਾ ਤਾਂ ਅਸੀਂ ਮਿਸ ਕਰ ਲਿਆ ਅਤੇ ਇੱਕ ਅਸੀਂ ਭੱਜ ਕੇ ਗਏ ਹੈ ਨਾ। ਮਤਲਬ ਹਮੇਸ਼ਾ ਫਰੰਟ 'ਤੇ ਖੜਨਾ, ਪਿੱਛੇ ਨਹੀਂ ਖੜਨਾ। ਜੇ ਵਿਊ ਦੇਖਣਾ ਹਾਂ ਪਿੱਛੇ, ਅਤੇ ਝਰਨੇ 'ਚ ਭੇਜਣਾ, ਝਰਨੇ ਦਾ ਨਜ਼ਾਰਾ ਲੈਣਾ ਹੈ ਨਾ, ਤਾਂ ਫਰੰਟ 'ਤੇ। ਚੰਗੇ ਟਾਈਮ ਫਰੰਟ ਤੇ ਚੱਲ ਗਏ, ਨਹੀਂ ਤਾਂ ਲੈ ਗਿਆ ਸੀ ਉਹ। ਸਾਨੂੰ ਲੱਗਾ ਸੀ ਵੀ ਇੱਕ ਵਾਰੀ ਫਰੰਟ ਕਰੂਗਾ, ਜਿਵੇਂ ਪਹਿਲੇ ਝਰਨੇ 'ਤੇ, ਫਿਰ ਪਿਛਲੇ 'ਤੇ ਕਰੂਗਾ ਹੈ ਨਾ। ਪਿੱਛੇ ਤਾਂ ਫਰਕ ਰਹੇਗਾ, ਦੋਵੇਂ ਵਾਰੀ ਫਰੰਟ ਹੀ। ਸਾਰੇ ਦੌੜ ਕੇ ਪਿੱਛੇ ਆਏ, ਪਿੱਛੇ ਲੈ ਕੇ ਨਹੀਂ ਗਿਆ ਪ੍ਰਧਾਨ। ਆਹ ਮਾਊਂਟੇਨ ਦੇਖੋ ਯਾਰ। The penetration of light getting into the marine life below. So this is called deep water emergence, and deep sea creatures that normally क्या live बात है at यार, 200 metres, such इधर as देखो। black coral, can be found here in Milford Sound at no less than 20 metres. As the marine creatures think that they are a lot deeper. So if you're adventurous, you can go see scuba diving, or if you've got a good breath hold, you can do some free diving to see a creature called black coral, affected by deep water emergence. Or if you don't fancy getting wet, you can head to the Underwater Observatory, which is out here to the left of us. That floating building, owned by another company. You can get down into a steel chamber there, about 20 metres below the water, and view the marine life. ਸਕੂਬਾ ਡਾਈਵਿੰਗ ਕਰਾਉਂਦੇ, ਮਤਲਬ ਪਾਣੀ ਦੇ ਅੰਦਰ ਲੈ ਜਾਂਦੇ ਆ। So this beautiful area that we've came into is Harrison's Cove. Soon you'll get a very awesome, beautiful picture of the Harrison River flowing into the fjord. This river flows through a temperate rainforest. Starts at the base of a 2,000 metre high mountain. So that mountain over there is called Mount Pembroke, and it does have a glacier on the side of it. Yes, it is called Pembroke Glacier. And that sequence of landscape there, the river flowing into a fjord, flowing through a rainforest, 2,000 metre high mountain with a glacier on it, is the only place in the world you can see that. Only ਦੁਨੀਆ ਦੀ ਇੱਕੋ ਜਗ੍ਹਾ ਜਿੱਥੇ ਦੇਖ ਸਕਦੇ ਹਾਂ। Harrison's Cove was named after a man named John Harrison, and he was an inventor. Very important at the time, he invented what's called a chronometer. Chronometer is a clock that doesn't use a pendulum. ਉਧਰ ਧੁੱਪ ਪੈਂਦੀ ਆ, ਉਧਰ ਬੱਦਲ। As we do get all our drinking water from there. So if
if you have had a drink of water, tea or coffee on board the Sinbad this morning, you have tasted Bowen's Falls. All we need to do is run it through a UV light and it is safe to drink. ਲਾਸਟ ਵਾਟਰਫਾਲ ਹੈ Second reason why it is important to us is because we have to create our own electricity for the big city of Milford Sound here, and we do so with the power of that waterfall. So we divert the water stream into a turbine and it creates electricity for us. ਸਾਹਮਣੇ ਹਾਰਬਰ ਕਹਿੰਦੇ ਜੀ The ਇਹ grassy knoll just underneath the waterfall is called Cemetery Point for a good reason. There is 4 people buried over there. So 2 who lost their lives during the construction of the Homer Tunnel, and another 2 were some sailors working in this area. ਲਾਸਟ ਵਾਟਰਫਾਲ ਹੈ ਮਿਲਫਰਡ ਸਾਊਂਡਸ ਦਾ। ਤੇ ਕਹਿੰਦੇ ਜਿਹੜਾ ਪਾਣੀ ਤੁਸੀਂ ਇੱਥੇ ਟੀ ਕਾਫੀ ਪੀਤੀ ਹੈ ਤੇ ਜਾਂ ਇਹਦੇ ਵਿੱਚ ਕਰੂਜ਼ ਦੇ ਵਿੱਚ ਉਹਦੇ ਤੇ ਇਹ ਪਾਣੀ ਤੁਸੀਂ ਟੇਸਟ ਕਰਿਆ। ਵਾਪਸ ਆ ਗਏ ਹਾਂ ਜੀ ਮਿਲਫਰਡ ਸਾਊਂਡ ਕਰੂਜ਼ ਤੋਂ। ਤੇ ਹੁਣ ਇੱਥੇ ਸਾਈਡ ਤੇ ਨਾ ਇੱਕ ਛੋਟਾ ਜਿਹਾ ਵਾਕਵੇ ਬਣਿਆ ਪਿਆ ਸੀ ਤੇ ਉਹ ਦੇਖਣ ਚੱਲੇ ਆ। ਪਾਣੀ ਬਹੁਤ ਜ਼ਿਆਦਾ ਟਰਾਂਸਪੇਰੈਂਟ ਆ, ਦੇਖੋ ਤੁਸੀਂ ਜਦੋਂ ਥੱਲੇ ਪਏ ਪੱਥਰ ਵੀ ਦਿਖਣਗੇ ਜੇ ਵੀਡੀਓ 'ਚ ਕੈਪਚਰ ਹੁੰਦੇ ਹੋਏ ਤਾਂ। ਪਾਣੀ ਬਹੁਤ ਹੀ ਜ਼ਿਆਦਾ ਸਾਫ਼ ਹੈ, ਕਿਤੇ ਕਿਤੇ ਦੇਖਣ ਨੂੰ ਮਿਲਿਆ ਹੈ। ਨਹਾਉਣ ਨੂੰ ਦਿਲ ਕਰਦਾ ਯਾਰ ਤੇ ਨਹਾ ਨਹੀਂ ਸਕਦੇ। ਬੱਤਕਾਂ ਦੇਖੋ ਪਹਾੜ। ਜ਼ਿੰਦਗੀ 'ਚ ਤੁਹਾਨੂੰ ਮੌਕਾ ਲੱਗੇ ਤਾਂ ਜ਼ਰੂਰ ਆਇਓ ਇੱਥੇ। ਜਿਵੇਂ ਲੋਕਾਂ ਨੇ ਰਿਕਮੈਂਡੇਸ਼ਨਸ ਦਿੱਤੀਆਂ ਸੀ, ਸੱਚੀ ਬਹੁਤ ਜ਼ਿਆਦਾ ਸੋਹਣਾ। ਅਜੇ ਤਾਂ ਅਸੀਂ ਸ਼ਾਰਟ ਵੀਡੀਓ ਬਣਾਈ ਹੈ, ਤੁਸੀਂ ਇਹ ਵੀ ਕਹੋਗੇ ਲੰਬੀ ਹੋ ਗਈ, ਪਰ ਬਹੁਤ ਜ਼ਿਆਦਾ 2 ਘੰਟਿਆਂ ਦਾ ਟੂਰ ਸੀਗਾ। ਉਹ ਛੱਡਣ ਨੂੰ ਦਿਲ ਹੀ ਨਹੀਂ ਕਰਦਾ। ਹਾਂ, ਆ ਵੀ ਬਣਾ ਲਈਏ, ਆ ਵੀ ਬਣਾ ਲਈਏ। ਜ਼ਿੰਦਗੀ ਨਾ ਬੜੀ ਛੋਟੀ ਹੈ, ਘੁੰਮਣ ਲਈ ਥੋੜ੍ਹਾ ਬਹੁਤਾ ਟਾਈਮ ਕੱਢਿਆ ਕਰੋ। ਇਹ ਪੈਸੇ ਪੂਸੇ ਇੱਥੇ ਹੀ ਰਹਿ ਜਾਣੇ ਆ। ਮੈਨੂੰ ਵੀ ਬੜਾ ਚਿਰ ਲੱਗ ਗਿਆ, 13 ਸਾਲ ਲੱਗ ਗਏ ਇੱਥੇ ਆਉਣ 'ਚ। ਬਸ ਹੁਣ ਜਿਹੜੀ ਆਪਾਂ ਜਰਨੀ ਸ਼ੁਰੂ ਕਰੀ ਹੈ ਵੀਡੀਓ ਬਣਾਉਣ ਦੀ, ਘੁੰਮਣ ਦੀ, ਮੈਂ ਪੂਰੀ ਕੋਸ਼ਿਸ਼ ਕਰੂੰਗਾ ਵੀ ਇਹ ਕੰਟੀਨਿਊ ਰਵੇ ਹੁਣ ਜਿੱਦਾਂ ਚਿਰ ਵੀ ਮੈਂ ਕੋਸ਼ਿਸ਼ ਕਰ ਸਕਦਾ ਹਾਂ। ਸਹੀ ਗੱਲ ਆ ਯਾਰ, ਘੁੰਮਣ ਫਿਰਨ ਵਾਲੀ ਟਾਈਮ ਕੱਢਣਾ ਚਾਹੀਦਾ ਬੰਦੇ ਨੂੰ। ਟਾਈਮ ਟੂਮ ਤਾਂ ਇੱਦਾਂ ਚੱਲੀ ਜਾਣੇ, ਟਾਈਮ ਤਾਂ ਲੱਗਣਾ ਹੀ। ਫਾਈਨਲੀ ਹੁਣ ਆਪਾਂ ਪਹੁੰਚ ਗਏ ਵਿਊ ਪੁਆਇੰਟ ਤੇ ਵਾਕ ਕਰਕੇ। ਉਹ ਲਾਇਆ ਹੋਇਆ ਬੈਂਚ ਬੈਠ ਕੇ ਵਿਊ ਦੇਖਣ ਨੂੰ। ਅੱਗੇ ਸਾਡੇ ਰਾਈਟ ਤੇ ਖੜੇ ਆ ਉਹੀ ਕਰੂਜ਼ ਜਿੰਨਾ 'ਚ ਆਪਾਂ ਇੱਕ 'ਚ ਜਾ ਕੇ ਆਏ ਆ। ਆਪਾਂ ਗਏ ਸੀਗੇ ਰੀਅਲ ਜਰਨੀ, ਪਰ ਇੱਥੇ ਜੂਸੀ ਵੀ ਹੁੰਦਾ, ਸਾਊਦਰਨ ਡਿਸਕਵਰੀਜ਼ ਵੀ ਹੁੰਦਾ, ਹੋਰ ਵੀ ਇੱਕ ਨੂੰ ਹਨਾ। ਤੇ ਇੱਧਰੋਂ ਆਪਾਂ ਤੁਰ ਕੇ ਆਏ ਆ ਜੀ। ਆਹ ਜੀ ਸੀਨਿਕ ਨਾ ਪਲੇਨ ਹੈ, ਆਲਕੋਟ ਦਾ ਪਿਆ ਸੀਨਿਕ ਪਲੇਨ। ਇਹਦੀ ਕਾਸਟ ਪਤਾ ਨਹੀਂ ਕੀ ਹੈ। ਤੇ ਇਹ ਜਿਵੇਂ ਕਰੂਜ਼ ਤੇ ਆਪਾਂ ਥੱਲੋਂ ਘੁੰਮ ਕੇ ਆਉਣੇ ਸਮੁੰਦਰ ਦੇ, ਇਹ ਉੱਤੋਂ ਦਿਖਾ ਕੇ ਲਿਆਉਂਦਾ ਵਿਊ ਮਿਲਫਰਡ ਸਾਊਂਡਸ ਦਾ। ਜੇ ਤੁਸੀਂ ਬੁੱਕ ਕਰਨਾ ਹੋਵੇ ਤਾਂ ਆਈ ਥਿੰਕ ਇਹ ਵੀ ਇਹਨਾਂ ਦਾ ਹੀ ਹੈ, ਰੀਅਲ ਜਰਨੀਜ਼ ਵਾਲਿਆਂ ਦਾ। ਗੂਗਲ ਕਰ ਲਿਓ, ਹੋ ਜਾਂਦਾ ਉੱਪਰ ਪਹਾੜਾਂ ਦੇ। ਇੱਥੇ ਲਿਖ ਕੇ ਲਾਇਆ ਵਾ ਇਹਨਾਂ ਨੇ ਨੋ ਸਵਿਮਿੰਗ, ਤੁਸੀਂ ਸਵਿਮ ਨਹੀਂ ਕਰ ਸਕਦੇ। ਇਹ ਸੀਗਾ ਜੀ ਮਿਲਫਰਡ ਸਾਊਂਡਸ ਤੇ ਮਿਲਫਰਡ ਸਾਊਂਡਸ ਦਾ ਕਰੂਜ਼। ਹੋਪਫੁਲੀ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਣੀ ਆ। ਹੁਣ ਆਪਾਂ ਚੱਲਦੇ ਆ ਆਪਦੇ ਨੈਕਸਟ ਡੈਸਟੀਨੇਸ਼ਨ ਸਪੌਟ ਤੇ, ਮਿਲਦੇ ਹਾਂ।